धन नानक तेरी वड्डी कमाई, धन नानक तेरी वड्डी कमाई, धन नानक तेरी वड्डी कमाई। सिद्ध बोलण शुभ बचन, सिद्ध बोलण शुभ बचन। सिद्ध सभा करे आसन बैठे, संत सभा जयकारो, तिस आगे रहरास हमारी, सच्चा अपर अपारो। मस्तक काड तहित से आगे, तन मन आगे न्यो, नानक संत मिले सच पाजिए, सहज पाए जस लेऊं। वाहिगुरु जी का खालसा, वाहिगुरु जी की फतेह। संगत टेलीविजन दे इस विशेष प्रोग्राम धन नानक तेरी वड्डी कमाई विच आप सब का स्वागत है। जिमें कि आप जानते ही हो कि गुरु नानक साहब की वड्डी समर्था की गल, जिदे बारे सिद्धा नू बड़े विचार करके, बड़िया गोष्ठा करके, बड़े तकरार करके, बड़िया परखा करके आखना पा कि गुरु नानक तू वड्डा है, तेरे नाल वड्डा होर कोई नहीं। उसनू इस सारे प्रोग्राम का आधार बनाया गया है। पर गुरु नानक की वड्डी कमाई की गल करन दे लई जिहड़ी सिद्धा ने जिस अंदाज किया सी, उह गल आप सब तक पहुँचाउण दे लई सिद्ध गोष्ट नू माध्यम चुनिया गया है। सिद्ध गोष्ट की गल करदे आ भाई गुरदास जी की वारां की गल की गई, जिथे जिथे गुरु नानक दे गोष्टां का जिक्र किया है। अज चौथे एपीसोड दे विच भाई गुरदास की गल चल रही, जिथे सुमेर पर्बत की गल हुई सी पिछले दो एपीसोड दे विच, हुण असल बटाले की गल हो जा रही है। जिहड़ी गोष्ट करन तो बाद गुरु नानक साहब ने सिद्ध गोष्ट बाणी की रचना भी की सी। असल बटाले का मेला, शिवरात का मेला, उत्थों को गल शुरू करते हैं जितों को भाई गुरदास जी ने की सी। और यह गल करन दे लई उचेचे तौर पर साढ़े उचेचे सदे के उत्ते पुजे ने ज्ञानी सरवण सिंह जी, बंदे महान प्रचारक ने, आप सब जी जानी पछाणी शख्सियत ने, उन्होंने जी आया आखने वीर जी राणा जी। आपां विचार कीती सी सुमेर ते अपने ढंग नाल सिद्धा ने इम्तिहान पाया, गुरु साहब लई ओह मामूली बातां सन, ते कोशिश कीती सी उन्हां अपने मत विच लियाउण दी, पर ओह उन्हां दा कोई दा पेट चलिया ना। दूजी जिहड़ी इह विशेष मुलाकात अचल बटाले दी भाई गुरदास जी ने लिखी है, इस मुलाकात दा पिछोकड़ माड़ा जिहा देख लिया जावे कि उस वेले तक गुरु नानक देव जी महाराज उदासियां संपूर्ण कर चुके सन, ते करतारपुर नगर वसा लिया सी। करतारपुर विच बैठ के हजूर ने जो उपदेश संसार नूं दिता सी कि किरत करनी, नाम जपना, वंड के छकना, ये प्रैक्टिकल सारी जनता नूं उत्थे भी समझा रहे सन। आप खेतीबाड़ी करदे सन, धर्मशाल के अंदर सवेरे शाम प्रचार ते कीर्तन के प्रवाह चलते सन। सतगुरु जी ने क्योंकि हुण किसे डेरियां ते जां तीर्थ स्थानां ते जां साधु मंडलियां नूं मिलन दे नहीं सी जाना, इसलिए उन्हां वाले जां उदासियां वाले भेख की जरूरत नहीं सी। बिल्कुल संसार विच संसारी बन के विचरना सी ते संसारी भेख आम मनुखा वाला। इत्थे बिल्कुल ये गल भी बेशक स्पष्ट कर ली, गुरु नानक साहब का धर्म किसी भेख का धर्म खास प्रदेश का मुताज नहीं है। नहीं बिल्कुल, गुरु नानक साहब तो अंदरूनी रहत की गल करते हैं, जिवें मनुख सहज च विचरता है वह सहज की गल कर। बिल्कुल, और इतने गल होर दशकों बेशक जी तुम कर ली है, एक पंक्ति साझी कर लव कि जिन्या गुरु नानक साहब दी पहलियां सारिया गोष्ठां ने सिद्धां दे नाल जां बाकी सारिया दे नाल, वह उदासी भेख दे विच ने। ਹਾਂਜੀ, ਜਿਹੜੇ ਉਹਨਾਂ ਨੇ ਭਗਵਾਂ ਭੇਸ ਧਾਰਨ ਕੀਤਾ ਸੀ, ਉਹ ਪ੍ਰੋਫੈਸਰ ਸਾਹਿਬ ਨੇ ਭਗਵਾਂ ਭੇਸ ਧਾਰਨ ਕਰਨ ਦਾ ਬੜਾ ਵਧੀਆ ਕਾਰਨ ਦੱਸਿਆ। ਹਾਂਜੀ, ਗੁਰੂ ਨਾਨਕ ਸਾਹਿਬ ਦਾ ਜੀਵਨ ਲਿਖਦੇ ਆ, ਉਹ ਕਹਿੰਦੇ ਇਸ ਕਰਕੇ ਕੀਤਾ ਸੀ ਭਗਵੇਂ ਕੱਪੜੇ ਤਾਂ ਕਰੇ, ਜਦੋਂ ਜਾਣਾ ਹੈ ਦੇਸ਼ਾਂ ਵਿਦੇਸ਼ਾਂ ਘੁੰਮਣਾ ਹੈ, ਮਿੱਟੀ ਘੱਟਾ ਵੀ ਉੱਟ ਕੇ ਪੈਣਾ ਹੈ, ਕਿੱਥੇ ਰਹਿਣਾ ਹੈ, ਕਦੋਂ ਕੱਪੜੇ ਧੋ, ਕਦੋਂ ਕੱਪੜੇ ਧੋ ਹੋਣੇ, ਕਦੋਂ ਨਹੀਂ ਧੋਣੇ, ਅਤੇ ਭਗਵਾਂ ਭੇਸ ਜਿਹੜਾ ਹੈ ਇਹ ਘੱਟ ਮੈਲਾ ਹੁੰਦਾ, ਇਹ ਜਜ਼ਬ ਕਰ ਜਾਂਦਾ ਹੈਗਾ। ਸੋ ਉਸ ਹਿਸਾਬ ਨਾਲ ਤੁਰਿਆ ਜਾਵੇ, ਇਸੇ ਕਰਕੇ ਸ਼ਾਇਦ ਕਦੇ ਭੇਸ ਬਣਿਆ ਵੀ ਇਸੇ ਕਰਕੇ ਹੋ ਗਏ ਇਹ। ਅਤੇ ਗੁਰੂ ਨਾਨਕ ਸਾਹਿਬ ਨਾਲੇ ਜਿਹਨਾਂ ਕੋਲ ਬੈਠਣਾ ਹੈ ਧਰਮ ਦੀ ਗੱਲ ਕਰਨੀ ਹੈ, ਅਤੇ ਜਿਹਨਾਂ ਧਾਰਮਿਕ ਲੋਕਾਂ ਦਾ ਜਿਹੋ ਜਿਹਾ ਵੇਸ ਜਿਹਨਾਂ ਕੋਲ ਜਾਣਾ, ਉਹਨਾਂ ਵਰਗੇ ਬਣ ਕੇ ਜਾਇਆ ਜਾਵੇ। ਸੋ ਗੁਰੂ ਨਾਨਕ ਸਾਹਿਬ ਵੇਸ ਧਾਰਨ ਕਰਕੇ ਗਏ ਸਨ, ਹੁਣ ਕਰਤਾਰਪੁਰ 'ਚ ਘਰ ਵਸਾ ਕੇ ਬੈਠ ਗਿਆ। ਬਿਲਕੁਲ
ਪਰਿਵਾਰ ਵਾਂਗੂ ਆ ਕੇ ਬੈਠੇ ਨਾਲ ਨਾਲ, ਜਾਣੀ ਕਿ ਖੇਤੀ ਵੀ ਕਰ ਰਹੇ ਨੇ, ਦੁਨੀਆਦਾਰੀ ਕਰ ਰਹੇ ਨੇ। ਸੋ ਹੁਣ ਦੂਜੇ ਪੇਜ 'ਚ ਜਿਹੜਾ ਦੁਨੀਆਦਾਰੀ ਦਾ ਪੇਜ, ਉਸ ਪੇਜ ਦੇ ਵਿੱਚ ਉਹ ਗਏ ਨੇ ਸ਼ਿਵਰਾਤਰੀ ਦਾ ਮੇਲਾ ਦੇਖਣ ਦੇ। ਫਿਰ ਉਹ ਸਿਰਫ ਕਰਤਾਰਪੁਰ ਵਿੱਚ ਹੀ ਉਸ ਪੇਜ 'ਚ ਨਹੀਂ ਰਹੇ, ਜਦੋਂ ਕਿਉਂਕਿ ਉਹਨਾਂ ਦਿਖਾਵਾ ਤਾਂ ਸਾਰੀ ਜ਼ਿੰਦਗੀ ਕੀਤਾ ਹੀ ਨਹੀਂ, ਉਹ ਤਾਂ ਪ੍ਰੈਕਟੀਕਲ ਲਾਈਫ ਸੀ ਇੱਕ। ਇਸ ਲਈ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਸੀ ਕਿ ਹੁਣ ਸ਼ਿਵਰਾਤਰੀ ਦੇ ਮੇਲੇ 'ਤੇ ਜਾਣਾ ਅਤੇ ਫਿਰ ਜੋਗੀਆਂ ਵਾਲਾ ਭੇਖ ਪਾਇਆ ਜਾਵੇ। ਉਹ ਸੰਸਾਰੀ ਭੇਸ ਵਿੱਚ ਹੀ, ਆਮ ਮਨੁੱਖਾਂ ਵਾਲੇ ਲਿਬਾਸ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਅਚਲ ਬਟਾਲੇ ਗਏ ਜੀ। ਜਦੋਂ ਅਚਲ ਬਟਾਲੇ ਗਏ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਸੋਭਾ ਉਸ ਵੇਲੇ ਤੱਕ ਕਾਫ਼ੀ ਫੈਲ ਚੁੱਕੀ ਸੀ, ਉਦਾਸੀਆਂ ਕਰਨ ਕਰਕੇ ਵੀ, ਕਰਤਾਰਪੁਰ ਵਸਾਉਣ ਕਰਕੇ ਵੀ। ਫਿਰ ਉੱਥੇ ਜੋ ਉਪਦੇਸ਼ ਦੇ ਪ੍ਰਵਾਹ ਰੋਜ਼ਾਨਾ, ਭਾਈ ਗੁਰਦਾਸ ਜੀ ਨੇ ਲਿਖਿਆ ਕਿ ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉੱਠੇ ਧੁਨਕਾਰਾ, ਕਰਤਾਰਪੁਰ ਵਿੱਚ ਵੀ ਹਾਂਜੀ ਸੋਦਰ ਆਰਤੀ ਗਾਵੀਏ ਅੰਮ੍ਰਿਤ ਵੇਲੇ ਵਾਰ ਉਚਾਰਾ, ਨਿਤਨੇਮ ਦੇ ਪ੍ਰਵਾਹ ਚੱਲਦੇ ਸਨ, ਸੰਗਤਾਂ ਆਸੇ ਪਾਸੇ ਤੋਂ ਵੀ ਆਉਂਦੀਆਂ ਸਨ, ਭਾਈ ਲਹਿਣਾ ਜੀ ਇੱਥੇ ਹੀ ਆਏ ਸਨ ਬਿਲਕੁਲ ਹਾਂਜੀ। ਤੋ ਉਸ ਵੇਲੇ ਤੱਕ ਪ੍ਰਸਿੱਧੀ ਦੀ ਤਾਂ ਕੋਈ ਕਹਿਣ ਵਾਲੀ ਗੱਲ ਹੀ ਨਹੀਂ ਸੀ ਬਿਲਕੁਲ। ਜਦੋਂ ਨਾ ਮੇਲਾ ਸ਼ਿਵਰਾਤ ਦੀ ਗੱਲ ਵੀ ਕਰਦੇ ਆ ਹਾਂਜੀ, ਜਿਹੜਾ ਜ਼ਿਕਰ ਹੁਣ ਕਰਨ ਜਾ ਰਹੇ ਆਪਾਂ ਹਾਂਜੀ, ਇਹ ਇਤਿਹਾਸ ਨਾਲ ਜੋੜ ਕੇ ਜੇ ਗੱਲ ਕਰੀਏ ਤਾਂ ਗੁਰੂ ਨਾਨਕ ਸਾਹਿਬ ਦੀ ਸਰੀਰਕ ਆਜੂ ਦਾ ਆਖਰੀ ਵਾਰਾ ਬੰਦਾ ਆਖਰੀ ਵਾਰਾ 1547 'ਚ 1547 'ਚ ਗਿਆ ਅਤੇ ਫਰਵਰੀ ਦੇ ਵਿੱਚ, ਫਰਵਰੀ ਜਾਂ ਮਾਰਚ ਦੇ ਵਿੱਚ ਆਮ ਤੌਰ 'ਤੇ ਸ਼ਿਵਰਾਤ ਆਉਂਦੀ ਆ, ਉਦੋਂ ਕੋ ਗਿਆ ਹੋਣਗੇ ਗੁਰੂ ਨਾਨਕ ਸਾਹਿਬ, ਅਤੇ ਉਦੋਂ ਤੱਕ ਤਾਂ ਗੁਰੂ ਨਾਨਕ ਸਾਹਿਬ ਦੀ ਤਾਂ ਨਾਨਕ ਦੀ ਵੱਡੀ ਕਮਾਈ ਵਾਲੀ ਗੱਲ ਸਾਰੇ ਬੰਦੇ ਸਾਰੇ ਪਾਸੇ ਸਾਰੇ ਬੰਦੇ ਫੈਲ ਚੁੱਕੀ ਹੋਈ ਹਾਂਜੀ। ਇਸ ਲਈ ਹੁਣ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਸ਼ਿਵਰਾਤਰੀ ਦੇ ਮੇਲੇ 'ਤੇ ਅਚਲ ਬਟਾਲੇ ਪਹੁੰਚਦੇ ਨੇ, ਤਾਂ ਸੁਭਾਵਿਕ ਸੀ ਕਿ ਜਾਣਨ ਵਾਲੇ ਲੋਕ ਗੁਰੂ ਸਾਹਿਬ ਦੇ ਪਾਸ ਇਕੱਠੇ ਹੋ ਜਾਂਦੇ। ਇੱਥੇ ਜਿਹੜੀ ਸਿੱਧਾ ਨਾਲ ਗੋਸ਼ਟ ਹੁੰਦੀ ਆ ਉਹਦੇ ਕਾਰਨ ਵੀ ਅਲੱਗ ਨੇ, ਸੰਸਾਰੀ ਵਸਤਰ ਪਹਿਨਣ ਤੋਂ ਲੈ ਕੇ, ਅਤੇ ਹੈ ਵੀ ਉਹਨਾਂ ਨੇ ਆਪਣਾ ਜਿੰਨੀ ਵਾਹ ਲਾ ਸਕਦੇ ਸੀ ਭਿਅੰਕਰ ਤੋਂ ਭਿਅੰਕਰ ਇਮਤਿਹਾਨ 'ਚੋਂ ਲਗਾਉਣ ਦੀ ਉਹ ਵੀ ਲਾਈ। ਇਤਿਹਾਸ ਨਾਲ ਜੋੜ ਕੇ ਬਿਸ਼ਕ ਵੀ ਇਹ ਸ਼ਿਵਰਾਤ ਦਾ ਮੇਲਾ ਸ਼ਿਵਜੀ ਨਾਲ ਜੁੜਿਆ ਹੋਇਆ, ਜੋਗੀ ਸ਼ਿਵ ਦੇ ਉਪਾਸ਼ਕ ਉਪਾਸ਼ਕ ਸ਼ਿਵਰਾਤਰੀ 'ਤੇ ਆਉਂਦੇ ਆ, ਮੇਲਾ ਹੀ ਉਹਨਾਂ ਦਾ, ਮੇਲਾ ਹੀ ਉਹਨਾਂ ਦਾ, ਜੋਗੀਆਂ ਦਾ ਮੇਲਾ ਔਰ ਜੋਗੀਆਂ ਦਾ ਸਭ ਤੋਂ ਵੱਡਾ ਮੇਲਾ ਉਹਨਾਂ ਦਿਨਾਂ 'ਚ ਕਿਤੇ ਲੱਗਿਆ ਕਰਦਾ ਸੀ ਅਚਲ ਬਟਾਲੇ ਲੱਗਿਆ, ਅਚਲ ਬਟਾਲੇ ਲੱਗਦਾ, ਅਤੇ ਅਚਲ ਬਟਾਲਾ ਕਰਤਾਰਪੁਰ ਤੋਂ ਬਾਹਲੀ ਦੂਰ ਵੀ ਨਹੀਂ। ਅੱਜ ਦੇ ਸਮੇਂ 'ਚ ਜੇ ਗੱਲ ਕਰਨੀ ਹੋਵੇ ਤਾਂ ਉਦੋਂ ਜਿਹੜਾ ਅੱਜ ਬਿਸ਼ਕ ਪਾਕਿਸਤਾਨ ਵੰਡਿਆ ਗਿਆ, ਅਚਲ ਬਟਾਲਾ ਹਿੰਦੁਸਤਾਨ 'ਚ ਰਹਿ ਗਿਆ, ਰਾਵੀ ਤੋਂ ਪਾਰ ਕਰਤਾਰਪੁਰ ਰਹਿ ਗਿਆ, ਪਰ ਰਾਵੀ ਪਾਰ ਕਰੋ ਅਤੇ ਅਚਲ ਬਟਾਲਾ ਗੁਰਦਾਸਪੁਰ ਜ਼ਿਲ੍ਹੇ 'ਚ ਪੈਂਦਾ ਜੀ, ਅਤੇ ਉਹਨਾਂ ਦਿਨਾਂ 'ਚ ਜੇ ਜ਼ਿਲ੍ਹੇ ਦੀ ਗੱਲ ਕਰਨੀ ਤਾਂ ਕਰਤਾਰਪੁਰ ਵੀ ਗੁਰਦਾਸਪੁਰ ਜ਼ਿਲ੍ਹੇ 'ਚ ਹੀ ਪੈਂਦਾ ਸੀ। ਸੋ ਇਹ ਸਾਰਾ ਇੱਕ ਜ਼ਿਲ੍ਹੇ ਦੀ ਗੱਲ ਹੈ, ਰਾਵੀ ਦੇ ਉਰਾਰ ਦੇ ਪਾਰ ਦੀ ਗੱਲ ਹੈ, ਬਹੁਤ ਲੰਬੀ ਵਿੱਥ ਨਹੀਂ। ਅਤੇ ਗੁਰੂ ਨਾਨਕ ਸਾਹਿਬ ਦੇ ਨੇੜੇ ਕਿਉਂ ਕਿਹਾ ਕਿ ਸਵੇਰ ਪਰਬਤ ਤੋਂ ਉੱਤਰ ਕੇ ਦੂਰ ਦੂਰ ਤੋਂ ਜਿੱਥੇ ਜਿੱਥੇ ਜੋਗੀ ਬੈਠੇ ਸਨ, ਜਿੱਥੇ ਜਿੱਥੇ ਸਿੱਧ ਬੈਠੇ ਸਨ, ਸਾਰੇ ਇਸ ਸਭ ਤੋਂ ਵੱਡਾ ਮੇਲਾ ਉਹਨਾਂ ਦਾ ਅਚਲ ਬਟਾਲੇ ਆਏ ਨੇ। ਅਤੇ ਗੁਰੂ ਨਾਨਕ ਸਾਹਿਬ ਕਿਉਂਕਿ ਮੇਲਿਆਂ ਦੇ ਉੱਤੇ ਜਿੱਥੇ ਲੋਕ ਜ਼ਿਆਦਾ ਇਕੱਠੇ ਹੋਏ ਨੇ, ਜਿੱਥੇ ਜ਼ਿਆਦਾ ਸਿੱਧ ਇਕੱਠੇ ਹੋਏ, ਗੁਰੂ ਨਾਨਕ ਸਾਹਿਬ ਨੇ ਆਪਣੀ ਗੁਰਮਤਿ ਦੀ ਗੱਲ ਕਰਨੀ, ਜਿੱਦਾਂ ਉਹ ਜਗਨਨਾਥਪੁਰੀ ਜਾ ਕੇ ਗੱਲ ਕੀਤੀ, ਜਿੱਦਾਂ ਹਰਿਦੁਆਰ ਜਾ ਕੇ ਗੱਲ ਕੀਤੀ, ਜਿੱਦਾਂ ਕੁਰਕਸ਼ੇਤਰ ਜਾ ਕੇ ਗੱਲ ਕੀਤੀ, ਜਿੱਦਾਂ ਮੱਕੇ ਜਾ ਕੇ ਗੱਲ ਕੀਤੀ, ਜਿੱਦਾਂ ਮਦੀਨੇ ਜਾ ਕੇ ਗੱਲ ਕੀਤੀ, ਜਿੱਦਾਂ ਬਗਦਾਦ ਜਾ ਕੇ ਗੱਲ ਕੀਤੀ, ਅਤੇ ਜਿੱਦਾਂ ਅੱਜ ਦੀ ਨਵੀਂ ਖੋਜ ਨੇ ਦੱਸਿਆ ਕਿ ਰੋਮ ਆ ਕੇ ਵੀ ਗੱਲ ਕੀਤੀ 1500 ਮਈ 1520 ਦੇ ਵਿੱਚ, ਬਿਲਕੁਲ ਉੱਦਾਂ ਹੀ ਜੋਗੀਆਂ ਦੇ ਨਾਲ ਗੱਲ ਕਰਨ ਦਾ ਜਿਹੜਾ ਸਭ ਤੋਂ ਵੱਡਾ ਮੌਕਾ ਸੀ ਅਚਲ ਬਟਾਲੇ ਦਾ ਸੀ ਗੁਰੂ ਸਾਹਿਬ। ਇੱਥੇ ਰਾਣਾ ਜੀ ਘਟਨਾ ਇਹ ਵਰਤ ਗਈ ਕਿ ਗੜ੍ਹ ਜੋਗੀਆਂ ਦਾ ਮੇਲਾ, ਉਹਨਾਂ ਦੇ ਗੁਰੂ ਪੀਰ ਦਾ, ਸ਼ਰਧਾਲੂ ਉਹਨਾਂ ਨੂੰ ਮੰਨਣ ਵਾਲੇ ਆਉਂਦੇ ਹੋਣ ਜੀ, ਪਰ ਇੱਥੇ ਕਹਾਣੀ ਹੋਰ ਹੋ ਗਈ। ਭਾਈ ਗੁਰਦਾਸ ਜੀ ਨੇ ਲਿਖੀ ਆ, ਉਹ ਕਹਿੰਦੇ ਨੇ ਮੇਲਾ ਸੁਣ ਸ਼ਿਵਰਾਤ ਦਾ, ਬਾਬਾ ਅਚਲ ਬਟਾਲੇ ਆਈ, ਅਤੇ ਦਰਸ਼ਨ ਵੇਖਣ ਕਾਰਨ ਸਗਲੀ ਉਲਟ ਪਈ ਲੋਕਾਈ। ਲੋਕ ਸਾਰੇ ਜੋਗੀਆਂ, ਲੋਕ ਜੋਗੀਆਂ ਨੂੰ ਛੱਡ ਕੇ ਗੁਰੂ ਨਾਨਕ ਸਾਹਿਬ ਵੱਲ ਆਉਣੇ ਸ਼ੁਰੂ ਹੋ ਗਏ, ਸਗਲੀ ਉਲਟ ਪਈ ਲੋਕਾਈ। ਅਤੇ ਸਿਰਫ ਲੁਕਾਈ ਇਕੱਠੀ ਨਹੀਂ ਹੋਈ, ਜਿਹੜੇ ਕੰਮ ਲਈ ਜੋਗੀ ਆਉਂਦੇ ਸਨ ਹੋਰ ਸੀ, ਜਿੰਨੇ ਚੇਲੇ ਚਾਟੜੇ ਨੇ ਆਉਣਾ, ਨਾਲੇ ਮੱਥਾ ਟੇਕਣਗੇ, ਨਾਲੇ ਪੈਸੇ ਦਿੰਦੇ ਨੇ, ਚੜਾਵੇ ਚੜਾਉਂਦੇ ਨੇ, ਧਿਆਨ ਉੱਥੇ ਹੀ ਸੀ। ਹੁਣ ਲੱਗੀ ਬਸਨ ਲਛਮੀ, ਰਿੱਧ ਸਿੱਧ ਨੌ ਨਿੱਧ ਸਵਾਈ, ਜਿਹੜਾ ਆਵੇ ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਨਮਸਕਾਰ ਵੀ ਕਰੇ ਅਤੇ ਭੇਟਾ ਵੀ ਰੱਖੇ। ਹਾਂਜੀ, ਮਾਇਆ ਵੀ ਵਰਸਣ ਲੱਗ ਪਈ। ਬਾਬੇ ਨਾਨਕ ਵਾਸਤੇ ਤਾਂ ਇੱਕ ਖੇਲ ਸੀ ਇਹ, ਬਾਬੇ ਨੂੰ ਕੋਈ ਲਾਲਚ ਤਾਂ ਹੈ ਨਹੀਂ ਸੀ, ਪਰ ਲੋਕਾਂ ਦੀ ਤਾਂ ਸ਼ਰਧਾ ਨਾ, ਲੋਕਾਂ ਦੀ ਜ਼ਰੂਰੀ। ਹੁਣ ਜਦੋਂ ਸਿੱਧ ਇਹ ਵੇਖਦੇ ਨੇ ਗੜ੍ਹ ਸਾਡਾ, ਅਸਥਾਨ ਸਾਡਾ, ਮੇਲਾ ਸਾਡਾ, ਲੁੱਟ ਕੇ ਲੈ ਚੱਲਿਆ ਕੋਈ ਹੋਰ, ਮੇਲਾ ਲੁੱਟਿਆ ਗਿਆ,
ਉਹ ਤਾਂ ਗਿਣਦੇ ਸਨ ਸੰਗਤ ਵੀ ਸਾਡੀ, ਪਰ ਉਹ ਸੰਗਤ ਗੁਰੂ ਨਾਨਕ ਦੀ ਹੋ ਗਈ ਸੀ। ਹਾਂਜੀ, ਜਿੱਦਾਂ ਗੋਰਖ ਮਤਾ ਨਾਨਕ ਮਤਾ ਬਣ ਗਿਆ, ਇਹ ਕਹਾਣੀ ਇੱਥੇ ਵੀ ਕੁਛ ਇੱਦਾਂ ਦੀ ਹੋ ਗਈ। ਲੱਗੀ ਬਰਸਨ ਲਛਮੀ ਰਿੱਧ ਸਿੱਧ ਨੌ ਨਿੱਧ ਸਵਾਈ, ਜੋਗੀ ਦੇਖ ਚਲਿੱਤਰ ਨੂੰ ਮਨ ਵਿੱਚ ਰਿਸਕ ਕਨੇਰੀ ਖਾਈ। ਆਮ ਸੰਸਾਰੀ ਲੋਕਾਂ ਨੂੰ ਤਾਂ ਬਿਜ਼ਨਸ ਵਿੱਚ ਇੰਜ ਹੁੰਦਾ ਹੀ ਆ ਕਿ ਮੇਰੇ ਨਾਲੋਂ ਦੂਜਾ ਵੱਧ ਕਮਾ ਗਿਆ ਅਤੇ ਮੈਂ ਇਸ ਤੋਂ ਗਾਹ ਕਿੱਦਾਂ ਵਧਾਂ। ਹਾਂਜੀ, ਪਰ ਹੈਰਾਨ ਹੋਈਦਾ ਜਦੋਂ ਧਰਮ ਦੀ ਦੁਨੀਆਂ ਵਿੱਚ ਵੀ ਇਹ ਕੁਝ ਹੀ ਦੇਖਣ ਨੂੰ ਮਿਲਦਾ ਹੋਵੇ। ਪੰਡਿਤ ਪੜ੍ਹ ਪੜ ਉੱਚਾ ਕੂਕਦਾ ਮਾਇਆ ਮੋਹ ਪਿਆਰ। ਹਾਂਜੀ, ਵਿਚਾਰ ਉੱਚੀ ਕਰ ਰਿਹਾ ਪਰ ਜਿਹੜਾ ਅੰਦਰਲਾ ਵਿਚਾਰ ਉਹ ਬਿਲਕੁਲ ਥੱਲੇ ਆ। ਸਿੱਧ ਵੀ ਕੋਈ ਧਰਮ ਉਪਦੇਸ਼ ਦੇਣ ਲਈ ਨਹੀਂ ਆਏ ਹੋਏ, ਲੋਕਾਂ ਦਾ ਪਾਰ ਉਤਾਰਾ ਕਰਨ ਲਈ ਨਹੀਂ ਆਏ ਹੋਏ, ਪਾਪਾਂ ਦੀ ਦਲਦਲ 'ਚੋਂ ਕੱਢਣ ਲਈ ਨਹੀਂ ਆਏ। ਉਹਨਾਂ ਨੂੰ ਦਿਸ ਇਹ ਰਿਹਾ ਇਸ ਵੇਲੇ ਜੇ ਦ੍ਰਿਸ਼ਟੀ ਜਾਂਦੀ ਆ ਤਾਂ ਇਸ ਗੱਲ 'ਤੇ ਕਿ ਗੁਰੂ ਨਾਨਕ ਸਾਹਿਬ ਜੀ ਦੇ ਪਾਸ ਦੁਨੀਆ ਇੰਨੀ ਆ ਗਈ, ਮਾਇਆ ਦੇ ਢੇਰ ਲੱਗਣੇ ਸ਼ੁਰੂ ਹੋ ਗਏ, ਮਨ ਵਿੱਚ ਗੁੱਸਾ ਆ ਗਿਆ। ਉਹ ਤਾਂ ਧਰਮ ਦਾ ਕਰਮ ਕਾਂਡ ਵਿਛਾ ਕੇ ਆਪਣੇ ਲਈ ਹਲਵੇ ਮੰਡ ਦਾ ਪ੍ਰਬੰਧ ਕਰ ਰਹੇ ਸੀ, ਉਹ ਹਲਵੇ ਮੰਡੇ ਨੂੰ ਸੱਟ ਲੱਗ ਰਹੀ ਸੀ। ਹਾਂਜੀ, ਇਸ ਕਰਕੇ ਤਕਲੀਫ ਮਹਿਸੂਸ ਕੀਤੀ ਕਿ ਇਹ ਖੇਡ ਕੀ ਆ। ਇੱਧਰੋਂ ਇੱਕ ਜੋਗੀ ਕੋਈ ਇਹਨਾਂ ਵਿੱਚੋਂ ਜਿਹਨੂੰ ਇਹ ਪਹਿਲਾਂ ਦ੍ਰਿਸ਼ਟੀ ਪਿਆ ਅਤੇ ਉਹ ਉੱਠ ਕੇ ਆ ਗਿਆ ਬਾਬੇ ਦੇ ਕੋਲ। ਹਾਂਜੀ, ਬਾਬੇ ਦੇ ਕੋਲ ਇੱਕ ਹੁਣ ਜਿੱਥੇ ਗੁਰੂ ਨਾਨਕ ਸਾਹਿਬ ਨੇ ਜਾਣਾ, ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਅਗਰ ਸਭ ਤੋਂ ਵੱਧ ਕਿਸੇ ਨੇ ਕੀਤੀ ਆ ਤਾਂ ਉਹ ਭਾਈ ਮਰਦਾਨਾ ਜੀ ਨੇ। ਜੀ, ਜੋ ਇਸ਼ਕ ਕੀਰਤਨ ਦਾ ਗੁਰੂ ਨਾਨਕ ਨੂੰ ਆ ਉਹ ਤਾਂ ਇੱਕ ਅਨੋਖੀ ਬਾਤ ਆ। ਹਾਂਜੀ, ਜਿੱਥੇ ਗੁਰੂ ਨਾਨਕ ਹੋਏਗਾ ਉੱਥੇ ਕੀਰਤਨ ਤਾਂ ਹੋਵੇਗਾ। ਭਗਤੀਆਂ ਭਾਈ ਭਗਤਿਆਂ, ਆਮ ਤੌਰ 'ਤੇ ਰਾਜਧਾਰੀਆਂ ਨੂੰ ਭਗਤੀਆਂ ਕਹਿੰਦੇ ਸੀ, ਪਰ ਗੁਰਮਤ ਵਿੱਚ ਭਗਤੀ ਦੇ ਰਾਹ 'ਤੇ ਲਾਉਣ ਵਾਲੇ ਕੀਰਤਨੀਆਂ ਨੂੰ ਭਗਤੀਆਂ ਕਿਹਾ ਜਾਂਦਾ। ਜੀ, ਭਗਤੀਆਂ ਭਾਈ ਭਾਈ ਭਗਤਿਆਂ, ਹੁਣ ਜਦੋਂ ਕੀਰਤਨ ਪ੍ਰਾਰੰਭ ਹੋਇਆ ਤਾਂ ਕੀਰਤਨ ਦਾ ਸਤਿਕਾਰ ਵੀ ਸੰਗਤ ਨੇ ਕਰਨਾ ਸੀ। ਜੀ, ਜੋ ਆਨੰਦ ਲੈ ਰਹੇ ਨੇ ਉਹ, ਜਿਸ ਵਿਅਕਤੀ ਨੂੰ ਆਨੰਦ ਮਿਲ ਜਾਏ ਉਹਨੂੰ ਮਾਇਆ ਭੇਟ ਕਰਨੀ ਤਾਂ ਮਾਮੂਲੀ ਗੱਲ ਆ। ਜੀ, ਮਾਇਆ ਕੋਈ ਕੀਰਤਨ ਦਾ ਮੁੱਲ ਨਹੀਂ, ਅਸੀਂ ਸਤਿਕਾਰ ਕਰਨਾ ਭੁੱਲਦੇ ਜਾਂਦੇ ਪਰ ਮਾਇਆ ਕੀਰਤਨ ਦਾ ਮੁੱਲ ਨਹੀਂ, ਬਿਲਕੁਲ ਮੁੱਲ ਨਹੀਂ। ਮੈਨੂੰ ਨਾ ਭਾਈ ਵੀਰ ਸਿੰਘ ਦੀ ਗੱਲ ਯਾਦ ਆ ਗਈ। ਹਾਂਜੀ, ਭਾਈ ਧਰਮਾਨੰਦ ਸਿੰਘ ਜੀ। ਹਾਂਜੀ, ਅਤੇ ਭਾਈ ਵੀਰ ਸਿੰਘ ਜੀ ਦੋਨੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਨੇ। ਜੀ, ਉਹਨਾਂ ਦਿਨਾਂ ਦੇ ਵਿੱਚ ਅੱਜ ਵਰਗੀ ਪ੍ਰਕਰਮਾ ਨਹੀਂ, ਖੁੱਲ੍ਹੀ ਪ੍ਰਕਰਮਾ ਹੋਇਆ ਕਰਦੀ ਸੀ ਭਾਈ ਵੀਰ ਸਿੰਘ ਦੇ ਵੇਲੇ, ਇਹ ਪੱਕੀ ਸੰਗਮਰਮਰ ਬਹੁਤ ਬਾਅਦ 'ਚ ਲੱਗੇ, ਆਲਾ ਦੁਆਲਾ ਬਹੁਤ ਬਾਅਦ 'ਚ ਬਣਿਆ। ਹਾਂਜੀ, ਉਹਨਾਂ ਦਿਨ ਭਾਈ ਵੀਰ ਸਿੰਘ ਦੇ ਵੇਲੇ ਦੇ ਵਿੱਚ ਕੀਰਤਨੀਆਂ ਪ੍ਰਕਰਮਾ 'ਚ ਬੈਠ ਕੇ ਕੀਰਤਨ ਕਰਿਆ ਕਰਦੇ ਸਨ, ਤਾਂ ਕੀ ਕਰਿਆ ਕਰਦੇ ਸਨ। ਅਤੇ ਜਦੋਂ ਭਾਈ ਵੀਰ ਸਿੰਘ ਦੀ ਉੱਥੇ ਕੀਰਤਨੀਆਂ ਵੀ ਕੀਰਤਨ ਕਰ ਰਹੇ, ਭਾਈ ਵੀਰ ਸਿੰਘ ਧਰਮਾਨੰਦ ਕੋਲੋਂ ਨੰਗੇ ਨੇ ਅਤੇ ਕੀਰਤਨ ਬੜਾ ਪਿਆਰਾ, ਭਾਈ ਵੀਰ ਸਿੰਘ ਜੀ ਰੋਕਿਆ, ਭਾਈ ਧਰਮਾਨੰਦ ਸਿੰਘ ਵੀ ਰੋਕਿਆ, ਕੀਰਤਨ ਸ਼ਬਦ ਸੁਣਿਆ ਖੜ੍ਹੇ ਹੋ ਕੇ ਭਾਈ ਵੀਰ ਸਿੰਘ, ਅਤੇ ਜਦੋਂ ਖੜ੍ਹੇ ਹੋ ਕੇ ਸ਼ਬਦ ਸੁਣਿਆ ਆਨੰਦ 'ਚ ਆਏ, ਅਤੇ ਫਿਰ ਉਹਨਾਂ ਦਿਨਾਂ ਦੇ ਵਿੱਚ ਕਹਿੰਦੇ 5 ਰੁਪਈਏ ਕੱਢ ਕੇ ਭਾਈ ਵੀਰ ਸਿੰਘ ਨੇ, ਜਿਹਨਾਂ ਤੋਂ ਬੜੀ ਕੀਮਤ ਸੀਗੀ, ਉਹ ਕੀਰਤਨ ਨੂੰ ਭੇਟਾ ਕਰ ਦਿੱਤੇ। ਠੀਕ ਹੈ, ਅਤੇ ਉਹਨਾਂ ਦੀ ਰੀਸੇ ਬਾਅਦ ਭਾਈ ਧਰਮਾਨੰਦ ਨੇ ਭੇਟੇ ਕਰ ਦਿੱਤੇ। ਅਤੇ ਜਦੋਂ ਥੋੜ੍ਹੇ ਜਿਹੇ ਗਾਹਾਂ ਗਿਆ ਨਾ ਪ੍ਰਕਰਮਾ 'ਚ, ਭਾਈ ਵੀਰ ਸਿੰਘ ਧਰਮਾਨੰਦ ਸਿੰਘ ਪੁੱਛਿਆ ਵੀ ਭਾਈ ਧਰਮਾਨੰਦ ਸਿੰਘ ਜੀ ਤੁਸੀਂ ਮਾਇਆ ਕਿਉਂ ਦਿੱਤੀ? ਉਹ ਕਹਿੰਦੇ ਤੁਸੀਂ ਦਿੱਤੀ, ਮੈਂ ਤਾਂ ਦਿੱਤੀ। ਉਹ ਕਹਿੰਦੇ ਮੈਂ ਇਸ ਕਰਕੇ ਦਿੱਤੀ ਕਿ ਕੀਰਤਨ ਸੁਣ ਕੇ ਮੈਨੂੰ ਆਨੰਦ ਆਇਆ। ਠੀਕ, ਉਹਦਾ ਕਰਮ ਜਿਹੜਾ ਸੀ ਮੇਰੇ ਉੱਤੇ, ਜਿਹੜਾ ਉਹਦਾ ਦੇਣ ਸੀ ਮੇਰੇ ਮਨ ਨੂੰ, ਜਿਹੜਾ ਆਨੰਦ ਆਇਆ, ਜਿਹੜਾ ਮੈਂ ਰਸ ਲਿਆ ਉਹਦੇ 'ਚੋਂ, ਉਹਦਾ ਮੈਂ ਕਰਜ਼ਾਈ ਹੋ ਗਿਆ। ਅਤੇ ਇਹ ਕਰਜ਼ਾ ਜਦੋਂ ਸੁਣ ਲਿਆ ਕਿਸੇ ਤੋਂ, ਆਨੰਦ ਲੈ ਲਿਆ ਹਿਰਦੇ ਦਾ, ਅਤੇ ਅਸੀਂ ਉਹਦੇ ਕਰਜ਼ਾਈ ਹੋ ਗਏ ਹਾਂ, ਅਤੇ ਉਹ ਕਰਜ਼ਾ ਮੇਰਾ ਕਰਮ ਬਣ ਗਿਆ। ਅਤੇ ਕਰਮ ਕਿਤੇ ਨਾ ਕਿਤੇ ਮੈਨੂੰ ਲਾਉਣਾ ਪੈਣਾ, ਸਭ ਬਰਾਬਰ ਕਰਨਾ ਪੈਣਾ ਦੁਨੀਆਂ ਦੀ ਕਰਮਾਂ ਦੀ ਖੇਡ ਮੁਤਾਬਕ, ਅਤੇ ਮੈਂ ਨਾਲ ਉਹਦੇ ਵਿੱਚ ਜੋ ਮੇਰੇ ਤੋਂ ਬਣਿਆ ਸੜਿਆ, ਮੈਂ ਸੜਿਆ ਜੋ ਮੇਰੇ ਕੋਲ ਹੈਗਾ, ਜੋ ਭੇਟਾ ਵਜੋਂ ਦੇ ਤਾ, ਤਾਂ ਕਿ ਕਰਮ ਬਰਾਬਰ ਹੋ ਜਾਏ। ਠੀਕ ਹੈ, ਅਤੇ ਹਰ ਸਿੱਖ ਨੂੰ ਕਰਨਾ ਚਾਹੀਦਾ, ਚਾਹੀਦਾ। ਅਤੇ ਜੇ ਕਰਮ ਨਹੀਂ ਤੁਸੀਂ ਬਰਾਬਰ ਕਰਦੇ ਹੋ, ਕਰਜ਼ਾ ਲੈ ਕੇ ਤੁਰੇ, ਤਾਂ ਕਿਤੇ ਨਾ ਕਿਤੇ ਕਰਨਾ ਪੈਣਾ। ਸੋ ਇਹ ਜਿਹੜੀ ਗੱਲ ਭਾਈ ਧਰਮਾਨੰਦ ਨੂੰ ਕਹੀ ਭਾਈ ਭਾਈ ਵੀਰ ਸਿੰਘ ਜੀ ਨੇ, ਉਹ ਗੱਲ ਮੇਰੇ ਖਿਆਲ ਇੱਥੇ ਵੀ ਲਾਗੂ ਹੁੰਦੀ ਹੈ ਕਿ ਜੇ ਭਗਤੀ ਆ ਭਾਈ ਭਗਤੀ ਤਾਂ ਆਨੰਦ ਆਇਆ, ਤਾਂ ਫਿਰ ਮਾਇਆ ਤਾਂ ਕੁਛ ਨਹੀਂ ਕਰਦਾ। ਬਾਬਾ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਜਿਹੜੀ ਉਹ ਕੀਰਤਨ ਦਾ ਸਤਿਕਾਰ ਕਰਨਾ ਜਾਣਦੀ ਸੀ, ਜਾਂ ਭਗਤੀਆਂ ਭਾਈ ਭਗਤਿਆਂ, ਅਤੇ ਉੱਥੇ ਇੱਕ ਲੋਟਾ ਰੱਖਿਆ ਗਿਆ ਜੀ, ਸੰਗਤ ਮਾਇਆ ਪਾਈ ਜਾਂਦੀ ਕੀਰਤਨ ਸੁਣ ਕੇ। ਜੀ, ਜੋਗੀ ਸ਼ਰਾਰਤੀ, ਉਹਨਾਂ ਨੂੰ ਤਕਲੀਫ ਹੀ ਮਾਇਆ ਦੀ ਹੋ ਰਹੀ ਆ। ਲੋਟਾ ਜੋਗੀ ਲੈ ਲੁਕਾਈ, ਉਹਨੇ ਆਪਣੀ ਸ਼ਕਤੀ ਨਾਲ ਹੀ ਖਿੱਚ ਕੇ ਲੋਟਾ ਪਾਸੇ ਕਰ ਦਿੱਤਾ। ਚਲੋ ਬਈ, ਹੁਣ ਦੇਖੋ ਅੱਗੇ ਜਿਹੜੀ ਗੱਲ ਆ, ਇਹ ਸਾਡੇ ਬਹੁਤ ਜ਼ਿਆਦਾ ਵਿਚਾਰਨ ਵਾਲੀ ਆ ਕਿ ਕੇਵਲ ਆਪਾਂ ਇੱਕ ਗੱਲ ਕੀਤੀ ਕਿ ਕੀਰਤਨ ਦਾ ਮੁੱਲ ਨਹੀਂ ਦਿੱਤਾ ਜਾ ਸਕਦਾ, ਭੇਟਾ ਦੇਣੀ ਹਰ ਸਿੰਘ ਦਾ ਫਰਜ਼ ਆ, ਅਤੇ ਸਾਹਿਬ ਕੀ ਬਾਤ ਜੇ ਆਖੇ ਕਹੋ ਨਾਨਕ ਕਿਆ ਦੀਜੈ, ਉੱਥੇ ਮਾਇਆ ਦੀ ਗੱਲ ਮੁੱਕ ਜਾਂਦੀ। ਸੀਸ ਵੱਡੇ ਕਰ ਬੈਸਣ ਦੀਜੈ, ਵਿਣ ਸਿਰ ਸੇਵ ਕਰੀਜੈ, ਰੱਬ ਦੀ ਗੱਲ ਸੁਣਾਉਣ ਵਾਲੇ ਨੂੰ ਤਾਂ ਸਰੀਰ ਵੀ ਦੇ ਦੀਏ, ਸਿਰ ਦੇ ਦੀਏ, ਉਹ ਵੀ ਥੋੜ੍ਹਾ।
खैर पर यह जरूरी नहीं कि जो कीर्तन सुरां सिख के शब्द गायन कर रहा उसकी अपनी सुरत भी निरंकार नाल जुड़ती हो बड़ी दुख की घटना टावा टावा पुरश जुड़ सकता नहीं तो आम तौर पर जदों कोई तुहाड़ा प्रोफेशन बन जाए तो बहुत ही बारी सुरत नूं थले रख लेंगे तुहानूं दसम पातशाह दे वेले होवेगा एक बारी कीर्तनियां ने कीर्तन किया माया दे उल्ट शब्द पले तो सिखां ने सतगुरु जी दे पास जाके बड़ी सिफत की थी कीर्तन का बड़ा मज़ा आया महाराज कहिंदे कई इन्हां दे घर ही आ कई दो तीन वारी यही गल हो गई वो कहिंदे जे अहीं कहिंदे कीर्तन बड़ा वधिया कीता तुसीं कहिंदे कई इन्हां दे घर आ महाराज कहन लगे वह गल यह आ कि किसी की कई गवाच गई छोटे जिहे पिंड च उन्हें चौकीदार नूं सद के आखिया कि सारे पिंड चों पता कर भी किसी दे घर मेरी कई नहीं देख गया वो सारे पिंड च फिर आया कई ना लभी तो किसी सियाने ने आख्या किसान नूं भी इन्हां दे घर भी चौकीदार दे घर भी देख रहा उहदे लभ गई माया दे खिलाफ बोलना एक होर गल आ मन विचों माया नूं कढ़ना बिल्कुल होर गल आ ध्यान सतगुरु कहिंदे इन्हां दा भी अज्ज इत्थे ही सी भी संगत माया किन्नी की चलाउंदी सत्ते बलवंत दी कथा तुसीं बिल्कुल आपां बिल्कुल विशेक उत्थे आईए हांजी हुण इह जिहड़े भगतीए कीर्तन कर रहे ने जदों लोटा अग्गों गायब हो गया चुकदा कोई देखिया नहीं उन्हें अपनी शक्ति नाल कर दिता भगतियां गई भगत कोल यह साडी हालत आ लोटे अंदर ध्यान लोटे च चला गया तो रबी जस जिहड़ा सी उह ख्याल विचों निकल गया हुण बाबे ने वेख लिया बाबे नूं तां पता बाबे नूं इह भी पता कि इह सुरत विचारियां दी उन्नी उच्ची नहीं कि यह भाई मरदाना तो सारे ने ना बल जाना पर यह जे रस खराब होया कीर्तन का कि संगत का रस खराब हो बाबा जानी जान पुरख कढ़िया लोटा जहां छुपाई जिथे उन्हें लुकोया सी महाराज ने उतों लोटा कट के अगे रख दिता वेख चलित्र जोगी खुणसाई कीर्तन का प्रवाह ठीक हो गया जोगी नूं होर अग लग गई उन्हें वेख्या भी मैं शरारत भी की पर कम भी ना आई माया भी उदा बरसन दी कीर्तन भी उदा हो गया लोटा भी उत्थे कायम हुण की कीता जाए पर दूजे नूं जा दस्सिया भी आ घटना वरत गई वह हुण जिन्ने सन वह सारे कट्ठे हो गया बे कले की गल नहीं तो सारे सही जी खाधी खुणस जोगीसरा उन्हें वेख्या लोटा लगाया नहीं गल बननी हुण बहस करो तो लोग देख जे साडा जोर पै गया तो साडा गढ़ खाधी खुणस जोगीसरा गोश्त करन सभे उठे आई उछे जोगी भंगरनाथ हुण भंगरनाथ इन्हों का मुखिया से उस वे उन्हें आन सार पहला सवाल ही गुरु साहब के लिबास से कर दिता जिन्हों महाराज कोई अहमियत ही नहीं देंदे जोगला भगवी कपड़ी जोगना मैले वेस नानक घर बैठे जोग पाई है सतगुर का उपदेश पर भंगरनाथ कहिंदा नानक दुध विच कांजी क्यों पा दित्ती पुछे जोगी भंगरनाथ तो यह दुध विच क्यों कांजी पाई फिटिया चाटा दुध दा रिड़किया मखण हथ ना आए दुध कांजी पा दिओ तो उहदे विचों तुसीं मखण कित्थों कढ़ना ते साधुआं वाला भेख उतार के संसारियां वाला पहन लिया साधुपणा तो छड़ दिता ही एक कांजी क्यों इत्थों भी पता लगता कि उस जोगी ने पहला भी गुरु नानक साहिब दर्शन किए बिल्कुल किए हुण ना नहीं पुछया उहना नहीं हुण तो सीधी गल कर सीधा ही कहिंदे ने बई यह कीता की आ भंगरनाथ जोगी भेख उतार उदास दा वत क्यों संसारी रीत चलाई जिहड़ा एक वारी उदासी बन जाओ मुड़ के संसारी किदां बन जाए जी संसारी देखो साडे देश की रीत रही संसारी बंदा भावें जवानी च उदासी च जावे जा सकदा भावें बुढ़ापे च जाना जावे जा सकदा उहनूं लोक शाबाश दिंदे पर उदासियां वाला भेस उतार के कोई गृहस्थियां वाले च मुड़ के आवे इहनूं चंगा नहीं समझदे क्योंकि लोग भेख ते रुके होए बाबे नानक ने भरम भी दूर करना है ਬਾਬੇ ਨਾਨਕ ਦੇ ਮੈਂ ਸੋਚਦਾ ਸਿੱਖੀ ਦੀ ਗੱਲ ਇਹ ਹੈ ਕਿ ਮਨੁੱਖ ਆਪਣੀ ਜ਼ਿੰਦਗੀ 'ਚ ਇੱਕ ਵਾਰੀ ਜ਼ਰੂਰ ਬਰਕਤ ਜਿਹਾ ਹੋ ਕੇ ਦੇਖ ਲਵੇ ਦੇਖ ਲਵੇ ਬਿਰਤੀ ਤੋਂ ਬਿਲਕੁਲ ਜਦੋਂ ਇੱਕ ਵਾਰੀ ਬਰਕਤ ਹੋ ਕੇ ਦੇਖ ਲਵੇਗਾ ਫਿਰ ਗ੍ਰਸਥ 'ਚ ਵੀ ਰਹੇਗਾ ਨਾ ਅਤੇ ਅੰਦਰ ਜਿਹੜੀ ਚਿਰੰਗ ਜਗੀ ਆ ਉਹ ਜਗੀ ਰਹੇ ਉਹ ਜਗੀ ਰਹੇਗੀ ਜਗੀ ਰਹੇ ਆਪਣੀ ਬਿਰਤੀ ਨੂੰ ਬਰਕਤ ਬਣਾ ਲਵੇ ਅਤੇ ਬਿਲਕੁਲ ਇੱਦਾਂ ਲਈਏ ਕਿ ਬਹੁਤ ਹਨੇਰਾ ਹੈ ਬਹੁਤ ਜ਼ਿਆਦਾ ਹਨੇਰਾ ਹੈ ਰਾਤ ਨੂੰ ਬਾਰਿਸ਼ ਪੈ ਰਹੀ ਹੈ ਚਾਰੇ ਬੰਨੇ ਕੋਈ ਰਸਤਾ ਨਹੀਂ ਦਿਸਦਾ ਤੋ ਰਸਤੇ 'ਚ ਕੋਈ ਤੁਰਿਆ ਜਾ ਰਿਹਾ ਉਹਨੂੰ ਪਤਾ ਨਹੀਂ ਡੰਡੀ ਕਿੱਥੇ ਆ ਅਤੇ ਚੰਨ ਨਹੀਂ ਕਰਦਾ ਵੀ ਕੋਈ ਰਸਤਾ ਹੈ ਨਹੀਂ ਆਉਂਦਾ ਲੇਕਿਨ ਅਸਮਾਨ ਦੀ ਬਿਜਲੀ ਚਮਕਦੀ ਆ ਹਾਂਜੀ ਬਿਜਲੀ ਬੇਸ਼ੱਕ ਚਮਕੀ ਇੱਕ ਦੋ ਪਾਲੇ
ਪਰ ਉਹਨੇ ਚਾਨਣ ਕਰ ਦਿੱਤਾ ਉਸ ਚਾਨਣ ਦੀ ਚੁੰਧਿਆੜ ਦੇ ਵਿੱਚ ਬੇਸ਼ੱਕ, ਪਰ ਉਹਨੇ ਡੰਡੀ ਦੇਖ ਲਈ ਕਿਹੜੀ ਆ ਅਤੇ ਉਹਦੀ ਜਿਹੜੀ ਤੋਰ ਪਹਿਲੇ ਨਾਲੋਂ ਫਰਕ ਪੈ ਜਾਏਗੀ ਬੰਦੇ ਦੀ। ਅਤੇ ਬਿਲਕੁਲ ਇੱਦਾਂ ਹੀ ਆ, ਗੁਰੂ ਨਾਨਕ ਸਾਹਿਬ ਨੇ ਦਿਖਾਉਣਾ ਸੀ ਦੁਨੀਆ ਨੂੰ ਕਿ ਇੱਕ ਵਾਰੀ ਤੁਸੀਂ ਬਿਲਕੁਲ ਆਪਣੀ ਬਿਰਤੀ ਨੂੰ ਬਰਕਤ ਕਰਕੇ ਪੂਰੀ ਤਰ੍ਹਾਂ ਉਦਾਸੀ ਹੋ ਕੇ ਵੀ ਦੇਖ ਲਓ, ਫਿਰ ਤੁਸੀਂ ਘਰ 'ਚ ਵੀ ਰਹੋਗੇ, ਪਰਿਵਾਰ 'ਚ ਵੀ ਰਹੋਗੇ, ਤੁਹਾਡੀ ਬਿਰਤੀ ਉਹ ਬਣੀ ਰਹੇਗੀ। ਇਹ ਬੜੀ ਜ਼ਰੂਰੀ ਗੱਲ ਗੁਰੂ। ਹੁਣ ਇਹਨੇ ਸਿੱਧਾ ਬੰਦਿਆਂ ਵਾਲਾ ਸਵਾਲ ਨਹੀਂ ਪੁੱਛਿਆ ਬਈ ਬਾਬਾ ਨਾਨਕ ਕੀ ਗੱਲ ਤੁਸੀਂ ਇਹ ਲਿਬਾਸ ਕਿਉਂ ਬਦਲਿਆ, ਇੰਝ ਵੀ ਪੁੱਛਿਆ ਜਾ ਸਕਦਾ ਜੀ। ਉਹ ਸਿੱਧਾ ਕਹਿੰਦਾ ਕਾਂਜੀ ਦੁੱਧ 'ਚ ਪਾ ਤੀ, ਉਦਾਸੀਆਂ ਵਾਲਾ ਭੇਖ ਛੱਡ ਕੇ ਸੰਸਾਰੀਆਂ ਵਾਲਾ ਪਹਿਨ ਲਿਆ, ਇਹ ਕੀ ਕੀਤਾ? ਅਤੇ ਬਾਬੇ ਨੇ ਉਸੇ ਸੁਰ 'ਚ ਉਹਦਾ ਜਵਾਬ ਦੇਣਾ ਠੀਕ ਸਮਝਿਆ, ਨਾਨਕ ਆਖੇ ਪੰਗਰ ਨਾਸ ਤੇਰੀ ਮਾਂ ਉਹ ਕੁਚਦੀ ਆਈ। ਤੁਹਾਡਾ ਬੁਨਿਆਦ ਦੀ ਗੱਲ ਇਹ ਕੋਈ ਗਾਲ ਨਹੀਂ, ਇੱਕ ਗੱਲ ਦਾ ਖਿਆਲ ਰਵੇ, ਕਿਉਂਕਿ ਜਿੱਥੇ ਕਿਸੇ ਦੀ ਭਗਤੀ ਦਾ ਜ਼ਿਕਰ ਆਇਆ ਉੱਥੇ ਗੁਰਬਾਣੀ ਵਿੱਚ ਮਾਤਾ ਪਿਤਾ ਨੂੰ ਵਡਿਆਇਆ ਗਿਆ, ਧੰਨ ਧੰਨ ਗੁਰੂ ਕਾ ਪਿਤਾ ਮਾਤਾ। ਹਾਂਜੀ, ਜਿੱਥੇ ਬੱਚੇ ਨੇ ਭਗਤੀ ਤੋਂ ਉਲਟ ਰਾਹ ਅਪਣਾ ਲਿਆ ਉੱਥੇ ਸਭ ਤੋਂ ਵੱਡਾ ਉਲਾਮਾ ਮਾਂ ਨੂੰ ਦਿੱਤਾ ਗਿਆ। ਮਾਂ ਦਾ ਮਤਲਬ ਹੈ ਬੁਨਿਆਦ। ਹਾਂਜੀ, ਇਹਨੇ ਛੁੱਟੇ, ਹਾਂਜੀ ਇੰਝ ਕਹਿ ਲਓ, ਕਿਉਂਕਿ ਮਾਂ ਨੇ ਸਭ ਕੁਝ ਸਿਖਾਉਣਾ ਹੁੰਦਾ, ਜਿਹਨੇ ਸਿੱਖਿਆ ਦੇ ਕੇ ਪਾਲ ਕੇ ਰਾਹ ਦੇ ਤੋਰਨਾ। ਹਾਂਜੀ, ਜਿਨ ਹਰ ਹਿਰਦੇ ਨਾਮ ਨਾਲ ਬਸੋ ਤਿਨ ਮਾਂ ਕੀ ਜਹਰ ਬੰਨ। ਧਰਮ ਦੀ ਦੁਨੀਆਂ ਵਿੱਚ ਮਾਂ ਵਾ ਤੁਹਾਡਾ ਉਸਤਾਦ ਗੁਰੂ। ਸਤਿਗੁਰੂ ਕਹਿੰਦੇ ਨੇ ਭੰਗਰ ਨਾਥ ਜਿਹਨੇ ਤੈਨੂੰ ਉਪਦੇਸ਼ ਦਿੱਤਾ ਨਾ ਉਹ ਤੇਰੀ ਮਾਂ ਕੁਚੱਜੀ ਆ। ਕੁਚੱਜੀ ਕੋਈ ਐਡੀ ਗੱਲ ਨਹੀਂ, ਕੁਚੱਜੀ ਦਾ ਮਤਲਬ ਸਿਰਫ ਇਹਨੇ ਚੱਜ ਨਹੀਂ ਆਉਂਦਾ, ਚੱਜ ਨਹੀਂ, ਸਹੀ ਨਹੀਂ, ਹਾਂ ਉਹਨੂੰ ਢੰਗ ਨਹੀਂ ਆ, ਜਾਂ ਇਦਾਂ ਕੋ ਤੇਰੀ ਬੁਨਿਆਦ ਦੀ ਗਲਤ ਆ ਭਾਈ, ਇਹਨੇ ਸ਼ਬਦ ਤੇਰਾ ਮੋਢੀ ਗਲਤ ਬੰਨ ਦਿੱਤਾ, ਤੇਰਾ ਮੋਢੀ ਗਲਤ ਕਿ ਤੈਨੂੰ ਭੇਖ ਤੱਕ ਰੋਕ ਕੇ ਰੱਖ ਦਿੱਤਾ ਜੀ, ਤਾਂ ਤੂੰ ਇਹਨੂੰ ਕਾਂਜੀ ਦੱਸੀ ਜਾਂਦਾ। ਹੈ ਨਾਨਕ ਆਖੇ ਭੰਗਰ ਨਾਥ ਤੇਰੀ ਮਾਂ ਕੁਚੱਜੀ ਆਈ ਹੀ, ਭਾਂਡਾ ਧੋਏ ਨਾ ਜਾਤਿਓ ਨਾ, ਅਤੇ ਭਾਏ ਕੁਚੱਜੇ ਫੁੱਲ ਸੜਾਈ। ਹੁਣ ਭਾਂਡਾ ਦਿਲ ਦਾ ਜਿਹੜਾ ਅੰਦਰਲਾ ਭਾਂਡਾ ਧੋਣਾ ਸੀ ਉਹਦੀ ਇਜਾਜ਼ਤ ਤੈਨੂੰ ਦੱਸੀ ਨਹੀਂ ਜੀ, ਤੂੰ ਉਹ ਸਿੱਖੀ ਨਹੀਂ, ਤੈਨੂੰ ਬਾਹਰ ਦਾ ਲਿਬਾਸ ਦੱਸੀ ਜਾਂਦਾ। ਅਤੇ ਕੁਚੱਜਾ ਪ੍ਰੇਮ ਜਿਹੜਾ ਜਿਹੜਾ ਪ੍ਰੇਮ ਸਿਰਫ ਲਿਬਾਸ ਤੱਕ ਸੀਮਿਤ ਰਹਿ ਜਾਏ ਉਹਦਾ ਕੋਈ ਮੁੱਲ ਨਹੀਂ, ਕਿਉਂਕਿ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਆਲ ਦੈਟ ਗਲਿਟਰਸ ਇਜ਼ ਨੋਟ ਗੋਲਡ। ਤੁਸੀਂ ਬਾਹਰ ਦਾ ਹੀ ਭੇਖ ਦੇਖ ਕੇ ਉਹਦੇ 'ਤੇ ਭੁੱਲ ਗਏ ਹੋ, ਅੰਦਰਲਾ ਭਾਂਡਾ ਧੋਤਾ ਨਹੀਂ, ਅੰਦਰ ਗੰਦਗੀ ਆ। ਕੁਚੱਜਾ ਭਾਓ ਤੁਹਾਡਾ ਚੱਜ ਤੋਂ ਬਗੈਰ ਕੀਤਾ ਪ੍ਰੇਮ ਉਹ ਅੰਦਰਲੇ ਨਾਲ ਨਹੀਂ ਉਹ ਭੇਖ ਨਾਲ, ਅਤੇ ਫਲ ਤਾਂ ਕੀ ਬਣਨਾ ਹੀ ਫੁੱਲ ਹੀ ਸੜ ਗਏ। ਮਤਲਬ ਜ਼ਿੰਦਗੀ ਦੀ ਤੁਹਾਡੀ ਜਿਹੜੀ ਮੰਜ਼ਿਲ ਸੀ ਉਸ ਤੋਂ ਬਹੁਤ ਉਰੇ ਰਹਿ ਗਏ ਹੋ। ਹੁਣ ਤੁਹਾਨੂੰ ਦੱਸਦਿਆਂ ਕਿਉਂ ਰਹਿ ਗਏ ਹੋ, ਬਾਬੇ ਨੇ ਕੋਈ ਪੈਦਾ ਲਫ਼ਜ਼ ਨਹੀਂ ਆਖਿਆ, ਉਹ ਕਹਿੰਦੇ ਨੇ ਹੋਏ ਅਤੀਤ। ਅੱਜ ਗ੍ਰਸਤੀਆਂ ਨੂੰ ਪੜ੍ਹਦਾ ਗ੍ਰਸਤ, ਅੱਜ ਇੱਕ ਸਿਸਟਮ ਹੈ, ਇੱਕ ਅਸੂਲ ਹੈ ਰਾਣਾ ਜੀ ਦੁਨੀਆ ਦਾ, ਸਿਆਣੇ ਲੋਕਾਂ ਦੀ ਦੁਨੀਆ ਦਾ ਬਣਾਇਆ ਹੋਇਆ, ਕਿ ਉਹ ਅਸੂਲ ਜਿਸ ਨੂੰ ਮੈਂ ਅਪਣਾਵਾਂ ਤੁਸੀਂ ਵੀ ਅਪਣਾ ਲਓ ਅਤੇ ਦੁਨੀਆ ਦਾ ਹਰ ਬੰਦਾ ਅਪਣਾ ਲਵੇ, ਅਤੇ ਜਦੋਂ ਸਾਰੇ ਅਪਣਾ ਲੈਣ ਉਹ ਹੋ ਜਾਏ ਫੇਲ, ਉਹ ਕਾਮਯਾਬ ਨਾ ਹੋ ਸਕੇ। ਇਸ ਦਾ ਮਤਲਬ ਇਹ ਆ ਕਿ ਉਹ ਅਸੂਲ ਮੁੱਢ ਤੋਂ ਹੀ ਗਲਤ ਸੀ ਜੀ। ਤੁਸੀਂ ਘਰ ਬਾਰ ਛੱਡ ਕੇ ਸਾਰੇ ਬੈਠ ਜਾਓ, ਕਿਰਤ ਕੋਈ ਵੀ ਨਾ ਕਰੇ, ਉਦਾਸੀ ਹੋ ਜਾਓ, ਦੁਨੀਆ ਨਹੀਂ ਚੱਲੇਗੀ। ਇਸ ਲਈ ਗੁਰੂ ਨਾਨਕ ਸਾਹਿਬ ਨੇ ਆਖਿਆ ਭਲਿਆ ਸੁਣ, ਹੋਏ ਅਤੀਤ ਗ੍ਰਸਤ ਤਾਜੇ, ਫਿਰ ਉਹਨੂੰ ਕਿ ਘਰ ਮੰਗਣ ਜਾਈ। ਜਿਨ੍ਹਾਂ ਦੇ ਭੇਖ ਨੂੰ ਕਹਿੰਦਾ ਨਾ ਮਾੜਾ ਕਾਂਜੀ ਆਖਦਾ, ਉਹਨਾਂ ਦੇ ਘਰਾਂ ਤੋਂ ਤੁਸੀਂ ਮੰਗਦੇ ਫਿਰਦੇ ਹੋ, ਆਪ ਤਾਂ ਤੁਸੀਂ ਰੋਟੀ ਵੀ ਕਮਾਉਣ ਜੋਗੇ ਨਹੀਂ ਅਤੇ ਗੱਲਾਂ ਕਰਦੇ ਹੋ ਸਮਾਨ ਦੀਆਂ, ਫਿਰ ਉਹਨੂੰ ਕਿ ਘਰ ਮੰਗਣ ਜਾਈ। ਵਿਨ ਦਿੱਤੇ ਕਿਛ ਹੱਥ ਨਾ ਆਈ, ਭਾਈ ਗੁਰਦਾਸ ਜੀ ਨੇ ਫੈਸਲਾ ਦੇ ਦਿੱਤਾ ਵੀ ਬਾਬੇ ਨਾਨਕ ਦਾ ਇਹ ਮਤ ਸੀ ਉਹਨਾਂ ਵਾਸਤੇ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ, ਤਾਂ ਰਸਤਾ ਪਛਾਣ ਹੋਣਾ ਨਹੀਂ ਤਾਂ ਤੁਸੀਂ ਕਮਾਉਂਦੇ ਹੀ ਕੁਝ ਨਹੀਂ, ਦੇਣਾ ਤੁਸੀਂ ਕਿਸੇ ਨੂੰ ਕੀ, ਤੁਸੀਂ ਤਾਂ ਆਪ ਮੰਗਦੇ ਫਿਰਦੇ ਅਤੇ ਉਹਨਾਂ ਗ੍ਰਸਤੀਆਂ ਦੀ ਪੰਜੀ ਕਰਦੇ। ਗੁਰੂ ਨਾਨਕ ਦਾ ਮਤ ਸਾਨੂੰ ਇੱਕ ਚੰਗੇ ਗ੍ਰਸਤੀ ਬਣਾਉਂਦਾ, ਤਿਆਗੀ ਨਹੀਂ। ਹਾਂਜੀ, ਇਹ ਅਗਲੀ ਪੌੜੀ ਦੇ ਵਿੱਚ ਆਪਾਂ ਜਾਵਾਂਗੇ ਜੀ, ਕਰ ਲਓ ਜੀ ਹੋ ਸਕਦਾ ਠੀਕ। ਹੁਣ ਜਦੋਂ ਇਹ ਮਿਹਣਾ ਕੋਈ ਛੋਟਾ ਨਹੀਂ ਸੀ ਭੰਗਰ ਨਾਸ ਵਾਸਤੇ, ਕਿਉਂਕਿ ਉਹਨਾਂ ਦੇ ਸਾਰੇ ਮਤ 'ਤੇ ਲਾਗੂ ਹੁੰਦਾ ਸੀ। ਹਾਂਜੀ, ਇਹ ਬਚਨ ਸੁਣ ਜੋਗੀ ਸਰਾਂ ਮਾਰ ਕਿਲਕ ਬਹੁ ਰੂਹ ਉਠਾਈ, ਉਹਨਾਂ ਆਖਿਆ ਹੁਣ ਬਾਬੇ ਨਾਨਕ ਨੂੰ ਕਰਾਮਾਤਾਂ ਨਾਲ ਆਪਣੇ ਵੱਲ 'ਚ ਲਿਆਉਣ ਦੀ ਕੋਸ਼ਿਸ਼ ਕਰੀਏ, ਮਾਰੀਆਂ ਕਲਕਾਰੀਆਂ। ਆਮ ਬੰਦੇ ਡਰ ਜਾਂਦੇ ਸੀ,
ਉਹਨਾਂ ਦਾ ਰੂਪ ਬਦਲਿਆ ਵੇਖ ਕੇ, ਉਹਨਾਂ ਦੀਆਂ ਅੱਖਾਂ ਲਾਲ ਦੇਖ ਕੇ, ਕਿਲਕਾਰੀਆਂ ਸੁਣ ਕੇ ਕਿ ਹੁਣ ਖਬਰੇ ਕੀ ਤੂਫਾਨ ਆ ਜਾਣਾ, ਅਤੇ ਉਹ ਕੁਛ ਨਾ ਕੁਛ ਡਰਾਮਾ ਕਰਦੇ ਵੀ ਸੀ। ਖੱਟ ਦਰਸ਼ਨ ਕੋ ਖੇਦਿਆ ਕਲਯੁਗ ਬੇਦੀ ਨਾਨਕ ਆਈ। ਇਹਨਾਂ ਵਿਚਾਰ ਲਿਆ ਕਿ ਕਲਯੁਗ ਦੇ ਅੰਦਰ ਆ ਕੇ ਛੇ ਹੀ ਦਰਸ਼ਨਾਂ ਨੂੰ, ਛੇ ਹੀ ਸ਼ਾਸਤਰਾਂ ਨੂੰ, ਸਭ ਨੂੰ ਬਾਬਾ ਨਾਨਕ ਖੰਡਨ ਕਰੀ ਜਾਂਦਾ। ਇਹ ਤਾਂ ਬੜੀ ਦੁੱਖ ਦੀ ਗੱਲ ਆ, ਇਹ ਬੇਦੀ ਨਾਨਕ ਨੇ ਕੀ ਖੇਡ ਵਰਤਾ ਦਿੱਤੀ। ਸਿੱਧ ਬੋਲਣ ਸਭ ਔਖ ਦੀਆਂ, ਤੰਤਰ ਮੰਤਰ ਕੀ ਤੁਨੋਂ ਚੜ੍ਹਾਈ। ਔਖ ਦੀਆਂ ਉਂਝ ਦਵਾਈਆਂ ਨੂੰ ਆਖਦੇ ਨੇ, ਪਰ ਸੰਸਕ੍ਰਿਤ ਵਿੱਚ ਬੋਲਣਾ ਆਮ ਲੋਕਾਂ ਨੂੰ ਪਤਾ ਨਹੀਂ ਕੀ ਕਹਿ ਰਿਹਾ, ਅਤੇ ਤੰਤਰ ਮੰਤਰ, ਤੰਤਰ ਇੱਕ ਤਰ੍ਹਾਂ ਦੀ ਕੈਮਿਸਟਰੀ ਆ। ਹਾਂਜੀ, ਕੁਝ ਚੀਜ਼ਾਂ ਨੂੰ ਆਪਾਂ ਤੰਤਰ ਮੰਤਰ ਅਤੇ ਜੰਤਰ, ਮੈਂ ਕਿਹਾ ਵੱਡਾ ਵਿਸ਼ਾ ਹੈ, ਆਪਾਂ ਇਹਦੀ ਗੱਲ ਅਗਲੇ ਐਪੀਸੋਡ 'ਚ ਇਹ ਕਰਦੇ ਹਾਂ, ਇੱਥੋਂ ਜਿੱਥੋਂ ਗੱਲ ਛੇੜੀ ਸ਼ੁਰੂ ਕਰਾਂਗੇ ਤਾਂ ਕਿ ਪੂਰਾ ਐਪੀਸੋਡ ਇਸ ਗੱਲ ਦੇ ਉੱਤੇ ਇਹ ਕੀਤਾ ਜਾ ਸਕੇ। ਸੰਗਤਾਂ ਅੱਜ ਦੇ ਸਮੇਂ 'ਚ ਵੀ ਮੈਂ ਖਾਲ ਬੜੇ ਭੰਬੜ ਗੁੱਸੇ ਇਸ ਗੱਲ ਦੇ ਉੱਤੇ ਪਾਏ ਗਏ, ਅਤੇ ਆਪਾਂ ਇਸ ਗੱਲ ਨੂੰ ਉੱਥੇ ਕਰਦੇ ਹਾਂ ਜਿੰਨੀ ਗੱਲ। ਮੇਰਾ ਖਿਆਲ ਆਪਾਂ ਅਗਲੀ ਵਿਚਾਰ ਹੀ ਇੱਥੋਂ ਸ਼ੁਰੂ ਕਰਦੇ, ਇੱਥੋਂ ਸ਼ੁਰੂ ਕਰਾਂਗੇ। ਤੰਤਰ ਮੰਤਰ ਅਤੇ ਜੰਤਰ, ਇਹ ਤਿੰਨ ਚੀਜ਼ਾਂ ਕੀ ਆ, ਅਤੇ ਯੋਗੀਆਂ ਨੇ ਵਰਤੀਆਂ ਨੇ, ਯੋਗੀਆਂ ਕਿੱਦਾਂ ਵਰਤੀਆਂ, ਇਹਦੀ ਆਪਾਂ ਗੱਲ ਅਗਲੇ ਐਪੀਸੋਡ ਦੇ ਵਿੱਚ ਕਰਾਂਗੇ। ਇੱਕ ਵਾਰ ਇੱਥੇ ਇਹ ਖਿਮਾ ਜਾਚਨਾ, ਇਹ ਤਕਰੀਬਨ ਚੌਥਾ ਐਪੀਸੋਡ ਹੈ ਜਿਹੜਾ ਆਪਾਂ ਤੁਹਾਡੇ ਸਾਹਮਣੇ ਪ੍ਰੋਗਰਾਮ ਸਾਂਝਾ ਕਰ ਰਹੇ ਹਾਂ। ਧੰਨ ਨਾਨਕ ਤੇਰੀ ਵੱਡੀ ਕਮਾਈ, ਔਰ ਜੁੜੇ ਰਹੇ ਇਹਦੇ ਨਾਲ ਤਾਂ ਕਿ ਗੁਰੂ ਨਾਨਕ ਨੂੰ ਧੰਨ ਕਹਿਣ ਦੀ ਬਿਰਤੀ ਸਾਡੇ ਹਿਰਦੇ ਦਾ ਸ਼ਿੰਗਾਰ ਬਣ ਸਕੇ। ਇੰਨੇ ਸ਼ਬਦਾਂ ਦਾ ਖਿਮਾ ਜਾਚਨਾ, ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।